पंजाब की शिक्षा व्यवस्था में सुधार के लिए पंजाब सरकार स्कूलों के प्रिंसिपल को प्रशिक्षण दिलवा रही है। इसी दिशा में सीएम पंजाब भगवंत मान ने आज प्रिंसिपल के दूसरे बैच की बस को चंडीगढ़ सेक्टर 26 MAGSIPA से हरी झंडी दिखाकर रवाना किया। सीएम मान का कहना है कि पंजाब के लोगों को क्वालिटी एजुकेशन का वादा किया था, जिसको लेकर ये कदम उठाए जा रहे हैं। इसी दिशा में 30 स्कूलों के प्रिंसिपल के दूसरे बैच को नेशनल एकेडमिक सिंगापुर में 4 से 11 मार्च तक के लिए ट्रेनिंग सेशन में भेजा गया। आज जो असी गारंटी पंजाब के लोगों को दी सी कि साढ़े पंजाब के बच्चे जड़े ने उन्होंने क्वालिटी एजुकेशन मिलेगी, उन्होंने वर्ल्ड क्लास एजुकेशन मिलेगी, असी पढ़न दे ते पढ़ाउन दे पुराने तरीकों असी अपडेट करांगे बदलांगे। तो उस कड़ी दे विच अज जिहड़ा प्रिंसीपल्स का दूजा बैच 30 प्रिंसीपल का दूजा बैच अज सिंगापुर लई रवाना होया। नैशनल अकैडमी सिंगापुर दे विच इन्हां ने 4 मार्च तो लैके 11 मार्च तक ट्रेनिंग सैशन है, 11 मार्च नूं वापस आ जाए। तो मैं मिलिया सारे प्रिंसीपल्स नूं, बहुत ही इंटैलीजेंट ने और जिहड़ा इन्हां नूं चुनण दा क्राइटेरिया बहुत पारदर्शी है। एक 5 मैंबरी कमेटी है, टीचर दा पढ़ाउण दा एक्सपीरियंस, उहदा अपना पढ़न दा एक्सपीरियंस, इस तों इलावा कोई नैशनल अवार्ड भी इहदे विच ने, स्टेट अवार्ड टीचर भी इहदे विच ने। एक प्रिंसीपल साहब ने दस्सिया कि मैं हुण तक अपने स्कूल दे विच अपनी तनखाह चों 7 लाख रुपया डोनेट कर चुके हैं, स्कूल दे विच ही ला चुके हैं। सो मैं कईयां नूं पुछिया कि कोई सिफारिश तां नहीं लाउणी पई, कोई रिश्वत तां नहीं देनी पई, उह कहिंदे बिल्कुल नहीं, क्योंकि 3-4 बरीक झरने लगते ने रेजमे देख के। उस तो बाद कमेटी बहिंदी है, कमेटी फिर डिसाइड करती है। कई असी नहीं वो जिहड़े साडे पैरामीटर्स ने उन्हां नूं नहीं उन्होंने मैच किया, तक उन्हां नूं मना भी किया गया, फिर दोबारा होर बुलाए ने उन्हां चों जिहड़ा चुन के, ये 30 जिहड़े ने बेस्ट चुने गए ने। तो नाल इन्हां नाल असी एक एग्रीमेंट भी साइन करते हैं कि तुहानूं असी पंजाब दे विच आ के तुहानूं किसी भी स्कूल दे विच असी अपॉइंट कर सकते हैं। ये नहीं है कि वह उत्थे ही पढ़ाउणगे, जां जे सानूं किसी होर स्कूल दे विच अच्छे रिजल्ट की उम्मीद होवे कि बच्चे बहुत अच्छे ने पर उत्थे थोड़ा जे किते प्रिंसीपल इस तरह के आ जाण जिन्हां नूं ट्रेनिंग हुई हुई है, तो स्कूल होर भी बैटर कर सकदा। सो इस तरह का भी जिहड़ा इन्हां नाल साडी गल होई है और बिल्कुल पारदर्शी है। मैनू बहुत खुशी है इस गल की कि साडा जिहड़ा एजुकेशन डिपार्टमेंट है उन्होंने सारे अधिकारी ने वो इस काम से लगे हुए हैं। कोई भी मैं पंजाब की जनता नू, पंजाब के लोगों नू तुहाडे जरिए दसना चाहुंदा, कोई सिफारिश जां कोई जिहड़ा रिश्वत जां आपदी बारी कोई पहला लियाउण वास्ते कोई लॉबिंग नहीं हुंदी इत्थे, क्योंकि जे असी कौम के निर्माता ने इन्होंने जड़ां लाउणियां ने साडियां, तो जे जड़ां 'च ही सिउंक लाती फिर दरख्त किवें जिहड़ा वधू फुलूगा। सो मैनू हुण उम्मीद बहुत ज़्यादा बझी है
ਜਿਸ ਤਰੀਕੇ ਨਾਲ ਸਾਡੇ ਕੋਲ ਫੋਨ ਵੀ ਆ ਰਹੇ ਨੇ ਬਹੁਤ ਸਾਰੇ ਵਿਦੇਸ਼ਾਂ ਤੋਂ ਕਿ ਅਸੀਂ ਤੁਹਾਡੇ ਸਕੂਲ ਸਪੋਂਸਰ ਕਰਨੇ ਨੇ, ਸਕੂਲ ਆਫ ਐਮੀਨੈਂਸ ਦੇ ਵਿੱਚ ਸਾਡੇ ਵੱਲੋਂ ਜ਼ਮੀਨ ਚਾਹੀਦੀ ਹੈ ਤਾਂ ਜ਼ਮੀਨ ਦੇ ਦਿੰਦੇ ਹਾਂ ਜੀ। ਸੋ ਲੋਕਾਂ ਦਾ ਵਿਸ਼ਵਾਸ ਬਣਿਆ ਅਤੇ ਹੁਣ ਸਾਡੇ ਬੱਚੇ ਜਿਹੜੇ ਨੇ ਉਹ ਇਕੱਲਾ ਦਸਵੀਂ ਜਾਂ ਬਾਰ੍ਹਵੀਂ ਕਰਕੇ ਆਈਲੈਟਸ ਵੱਲ ਨਹੀਂ ਜਾਣਗੇ, ਸਾਡੇ ਬੱਚੇ ਜਿਹੜੇ ਨੇ ਉਹ ਸਕਿੱਲਡ ਹੋਣਗੇ। ਸਕੂਲ ਆਫ ਐਮੀਨੈਂਸ ਇੱਕ ਪਰਫੈਕਟ ਸਕਿੱਲਡ ਜਿਹੜਾ ਸਟੂਡੈਂਟ ਹੈ ਉਹ ਉਹਦੇ ਵਿੱਚੋਂ ਬਣ ਕੇ ਨਿਕਲਣਗੇ, ਚਾਹੇ ਉਹ ਆਈ ਆਈ ਟੀ 'ਚ ਹੋਵੇ, ਚਾਹੇ ਐੱਨ ਡੀ ਏ 'ਚ ਹੋਵੇ, ਚਾਹੇ ਐੱਮ ਬੀ ਬੀ ਐੱਸ 'ਚ ਹੋਵੇ, ਚਾਹੇ ਲੋਅ 'ਚ ਹੋਵੇ। ਸੋ ਜਿੰਨੇ ਵੀ ਉਹਦੇ ਵਿੱਚ ਅਸੀਂ ਰੱਖੇ ਨੇ, ਸੋ ਬਹੁਤ ਸਾਰੇ ਇਨਵੈਸਟਮੈਂਟ ਦਾ ਜਿਹੜਾ ਸਬਮਿਟ ਹੋਇਆ ਉਹਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਐਜੂਕੇਸ਼ਨ ਦੇ ਖੇਤਰ ਨਾਲ ਰਿਲੇਟਡ, ਆਈ ਟੀ ਸੈਕਟਰ ਨਾਲ ਰਿਲੇਟਡ ਬਹੁਤ ਸਾਰੀਆਂ ਯੂਨੀਵਰਸਿਟੀਆਂ, ਦੂਸਰੇ ਜਿਹੜੀਆਂ ਦੇਸ਼ਾਂ ਦੀਆਂ ਯੂਨੀਵਰਸਿਟੀਆਂ ਜਿਹੜੀਆਂ ਆਪਸ ਟਾਈ ਅਪ ਕਰਨਾ ਚਾਹੁੰਦੇ ਨੇ ਕਿ ਨੌਲੇਜ ਸ਼ੇਅਰਿੰਗ ਪ੍ਰੋਗਰਾਮ ਹੋ ਜਾਣ, ਵੋਕੇਸ਼ਨਲ ਟੂਰ ਹੋ ਜਾਣ। ਸੋ ਅਸੀਂ ਕੋਈ ਵੀ ਮੌਕਾ ਨਹੀਂ ਛੱਡਾਂਗੇ ਜਿੱਥੇ ਸਾਡੇ ਸਟੂਡੈਂਟਾਂ ਨੂੰ, ਪੰਜਾਬਦਿਆਂ ਨੂੰ ਕੁਛ ਸਿੱਖਣ ਨੂੰ ਮਿਲੇ, ਅਤੇ ਜੋ ਜਿੱਥੇ ਵੀ ਜਾਣ ਉਹ ਤਾਂ ਜਦੋਂ ਉਹਨਾਂ ਨੂੰ ਇਹ ਪੁੱਛਿਆ ਜਾਵੇ ਤੁਸੀਂ ਕਿੱਥੋਂ ਪੜ੍ਹੇ ਹੋਏ ਹੋ ਤਾਂ ਤੁਸੀਂ ਡਿਗਰੀ ਕਿੱਥੋਂ ਲਈ ਹੋਈ ਹੈ, ਤਾਂ ਉਹ ਜਦੋਂ ਪੰਜਾਬ ਦਾ ਨਾਮ ਲੈਣ ਤਾਂ ਜਿਹੜਾ ਇੰਟਰਵਿਊ ਕਰ ਰਿਹਾ ਜਾਂ ਜਿਹੜਾ ਉਹਨਾਂ ਨੂੰ ਪੁੱਛ ਰਿਹਾ ਉਹਦੇ 'ਤੇ ਪਹਿਲੀ ਪ੍ਰਭਾਵ ਹੋਵੇ ਕਿ ਜੇ ਪੰਜਾਬ ਤੋਂ ਪੜ੍ਹਿਆ ਹੋਇਆ ਇਹਦਾ ਮਤਲਬ ਕੁਆਲਿਟੀ ਐਜੂਕੇਸ਼ਨ। ਸੋ ਪੰਜਾਬ ਮੀਨਸ ਕੁਆਲਿਟੀ ਐਜੂਕੇਸ਼ਨ, ਇਹ ਸੂਬਾ ਸੀ ਇਸ ਤਰ੍ਹਾਂ ਦਾ ਬਣਾਉਣਾ। ਆਪਕੋ ਪਤਾ ਹੀ ਹੈ ਫਿਰ ਸੁਪਰੀਮ ਕੋਰਟ ਜਾਣਾ ਪੜਾ ਹੈ। 36 ਟੀਚਰ ਪਹਿਲਾਂ ਜਿਹੜੇ ਨੇ ਭੇਜੇ ਗਏ ਸੀਗੇ, 36 ਪ੍ਰਿੰਸੀਪਲ, ਲੇਕਿਨ ਉਹਨਾਂ ਦਾ ਰਿਵਿਊ ਕਿੱਦਾਂ ਦਾ ਰਿਹਾ, ਕਿਉਂਕਿ ਤੁਸੀਂ ਸੇਮ ਅਜੇ ਹੋਰ ਵੀ ਭੇਜਾਂਗੇ। ਉਹਨਾਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਉਹਨਾਂ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਤੁਸੀਂ ਉਹਨਾਂ ਨੂੰ ਜਾ ਕੇ ਇੰਟਰਵਿਊ ਕਰੋ, ਅਸੀਂ ਤੁਹਾਨੂੰ ਡਰੈਸ ਦੇ ਦਿੰਦੇ ਸਾਰਿਆਂ ਨੂੰ। ਇਕੱਲੇ ਇਕੱਲੇ ਨੂੰ ਡਰੈਸ ਦੇ ਦਿੰਦੇ ਹਾਂ, ਜਿਸ ਵੇਲੇ ਉਹ ਦਿੱਲੀ ਆਏ ਸੀ ਇਕੱਲੇ ਇਕੱਲੇ ਦੀ 1-to-1 ਇੰਟਰਵਿਊ ਵੀ ਹੋਈ ਸੀ, ਕੀ ਸਿੱਖਿਆ ਉਹਨਾਂ ਨੇ। ਹੁਣ ਵੀ ਅਸੀਂ ਤੁਹਾਨੂੰ ਸਾਰੇ ਡਰੈਸ ਦੇ ਦਿੰਦੇ ਹਾਂ। ਤੁਸੀਂ ਜਾ ਕੇ ਸਕੂਲ 'ਚ ਪੁੱਛੋ, ਤੁਸੀਂ ਟੀਚਰਾਂ ਨਾਲ ਗੱਲ ਕਰੋ, ਤੁਸੀਂ ਉੱਥੇ ਸਟੂਡੈਂਟਾਂ ਨਾਲ ਗੱਲ ਕਰੋ ਕਿ ਉਹਨਾਂ ਨੂੰ ਕੀ ਕਿਸ ਤਰ੍ਹਾਂ ਦਾ ਸਕੂਲ ਦੇ ਵਿੱਚ ਬਦਲਾਅ ਜਿਹੜਾ ਇੰਨੇ ਕੁ ਦਿਨਾਂ 'ਚ ਆਉਣਾ ਸ਼ੁਰੂ ਹੋ ਗਿਆ। ਤਾਂ ਇਹ ਵੀ ਜਿਹੜੇ ਟੀਚਰ ਨੇ ਇਹੀ ਗੱਲ ਕਹਿ ਕੇ ਗਏ ਨੇ ਕਿ ਅਸੀਂ ਉੱਥੋਂ ਜੋ ਸਿੱਖ ਕੇ ਆਵਾਂਗੇ ਉਹਨੂੰ ਕਈ ਨਾਲ ਗੁਣਾ ਕਰਕੇ ਇੱਥੇ ਪੰਜਾਬ ਦੇ ਵਿੱਚ। ਦੇਖੋ ਮੈਂ ਤਾਂ ਕਿਹਾ ਮੈਂ ਲੋਕਾਂ ਨੂੰ ਜਵਾਬ ਦੇਆਂ ਜੀ, ਮੈਂ ਤੁਹਾਡੇ ਜ਼ਰੀਏ 3 ਕਰੋੜ ਲੋਕਾਂ ਨੂੰ ਜਵਾਬ ਦੱਸਤਾ ਜੀ, ਠੀਕ ਹੈ ਨਾ। ਕੋਈ ਵੀ ਪੁੱਛੂਗਾ ਤਾਂ ਕ੍ਰਾਈਟੇਰੀਆ ਬਿਲਕੁਲ, ਸਾਡੀ ਸਰਕਾਰ ਜ਼ੀਰੋ ਟੋਲਰੈਂਸ ਹੈ ਜੀ ਕਰਪਸ਼ਨ ਪ੍ਰਤੀ। ਮੈਂ ਕਹਿੰਦਾ ਜੀ ਐਜੂਕੇਸ਼ਨ 'ਚ ਅਸੀਂ ਕੋਈ ਕਰਪਸ਼ਨ ਜਾਂ ਕੋਈ ਗਲਤ ਕ੍ਰਾਈਟੇਰੀਆ ਯੂਜ਼ ਕਰਾਂਗੇ ਫਿਰ ਇਸ ਤੋਂ ਮਾੜੀ ਗੱਲ ਨਹੀਂ ਹੋ ਸਕੂ ਕੋਈ, ਵੀ ਜੜ੍ਹਾਂ ਦੇ ਵਿੱਚ ਹੀ ਜੇ ਅਸੀਂ ਸਿਉਂਕ ਲਾਈ ਜਾਵਾਂਗੇ, ਕਿਉਂਕਿ ਐਜੂਕੇਸ਼ਨ ਜੜ੍ਹਾਂ ਨੇ, ਠੀਕ ਹੈ ਨਾ। ਬਾਬਾ ਸਾਹਿਬ ਅੰਬੇਦਕਰ ਜੀ ਨੇ ਵੀ ਇਹੀ ਕਿਹਾ ਕਿ ਐਜੂਕੇਸ਼ਨ, ਕੁਆਲਿਟੀ ਐਜੂਕੇਸ਼ਨ ਜਿਹੜੀ ਆ ਉਹੀ ਦੇਸ਼ ਨੂੰ ਅੱਗੇ ਲੈ ਕੇ ਜਾ ਸਕਦੀ ਹੈ। ਦਿੱਲੀ ਦੇ ਵਿੱਚ ਅਸੀਂ ਅਰਵਿੰਦ ਕੇਜਰੀਵਾਲ ਜੀ ਨੇ, ਮਨੀਸ਼ ਸਿਸੋਦੀਆ ਜੀ ਨੇ ਇਹ ਕਮਾਲ ਕਰਕੇ ਦਿਖਾਇਆ ਦਿੱਲੀ 'ਚ। ਤਾਜ਼ਾ ਅਪਡੇਟਸ ਔਰ ਬੜੀ ਖਬਰੋਂ ਕੇ ਲਈ ਸਬਸਕ੍ਰਾਈਬ ਕਰੇਂ ਅਰਥ ਪ੍ਰਕਾਸ਼ ਟੀਵੀ ਔਰ ਬੈਲ ਆਈਕਨ ਦਬਾਨਾ ਨਾ ਭੁਲੇਂ।